सत श्री अकाल जी, किवें हो सारे? अज ना बड़ा ही खास दिन है। चौपाल से आने वाली वैब सीरीज सरपंची 2024 का ट्रेलर लॉन्च होने जा रहा है। चंगा फिर बच्ची ना भजदा नहीं भजाऊंगा। ओए सोनिया सासरी अकाल, असी बड़े नर्वस भी हाँ एक्साइटेड भी हाँ। इवेंट बस शुरू ही होने लग गया है, आओ थोनू थोड़ा जा माहौल दिखाने हैं अभी की चल रहा है। आजो सब। तो खास गल ए है कि सिर्फ सीरीज च किरदार निभाउण वाले सरपंच ही नहीं बल्कि असल सरपंच भी नाल दी नाल इस ट्रेलर लॉन्च का हिस्सा बनन वाले ने। प्रधानमंत्री बनना तो सौखा है पर सरपंच बनना बड़ा ही औखा है। एंड यही है साड़ी सरपंची 2024 आने वाली चौपाल से जिहड़ी वैब सीरीज ने उहदी लाइन। बट इस लाइन का मतलब बड़ा डूंगा ते गहरा है। ये लाइन सुनने तो बड़ी सिंपल लगती है पर इहदा मतलब सच्ची बड़ा ही डीप है। तो उही मतलब दसन वास्ते मैं थोड़े अगे इंट्रोड्यूस करती हाँ साड़ी वैब सीरीज सरपंची 2024 दी स्टार कास्ट। टू जोरदार तालियां हो जान प्लीज उन्होंने वास्ते। पंजाब च पहली बार एक एडा दा इवेंट हो रहा जिथे सीरीज च किरदार निभाउण वाले सरपंच तो है ही ने पर नाल दी नाल असी असल सरपंचा नू भी न्योता दिता है। अज साडे नाल पंजाब दे पिंड दे बहुत प्यारे बहुत ही वड्डे सरपंच भी शामिल ने जो सरपंची 2024 दे ट्रेलर लॉन्च का हिस्सा बने ने। सब तो पहला है तो सारे का बहुत बहुत धन्यवाद, मीडिया का बहुत बहुत धन्यवाद और उचेचे तौर पर पंजाब दे पिंडां चों जिन्हें भी सरपंच साहबान साढ़े दरम्यान पहुंचे ने उन्होंने अभी तय दिल तो धन्यवाद कर रहे हैं। मैनू ज़्यादा एक्साइटमेंट तो पॉजिटिविटी ये सी भी मैं सर गल कर लगी हाँ गुरप्रीत सर न। बट चलो जो नरेशन सी ओबियसली वॉज वंडरफुल बट आई वॉज वेरी हैप्पी। पता नहीं मैं पहले कॉन्फिडेंस भी मैं सर ना करनी। सो मेरा नाम कुलजिंदर सिंह सिद्धू है। सो सरपंची के मक्खण का मेरा करैक्टर है। सो मैं सब तो पहला ज्ञानी जी जज्बाती हो गए कितने चल गए उन्होंने लियाओ वापस। सो ज्ञानी जी ने स्टोरी मैंने सुनाई सी घर आके ज्ञानी जी ने जिस हिसाब ने यदि नरेशन दिती मैनू बिल्कुल फ्लॉलैस तो बड़ी रूह न जड़ी टुंब लैन वाली कहानी तो एक हार्ट टचिंग स्टोरी लगी कि यार कमाल की सोच है इस बंदे की। मैं पहली बार ज्ञानी जी को मिलिया सी प्रोफेशनल। देश नू चलाउंदी है उहदी राजनीति ते सब तो वड्डा राजा हुंदा है प्रधानमंत्री। मेरे पिंड दे लोकां नू लगदा है प्रधानमंत्री बनना सौखा वा सरपंच बनना बहुत औखा। पिंडां नू बहुत वड्डा बनाउण लई पिंडां च वधिया वधिया काम करन लई सरपंच दा बड़ा वड्डा रोल हुंदा। बड़ी वड्डी जिम्मेवारी हुंदी है एक सरपंच होण दी। आओ थोनू कुछ असल सरपंचां नाल ही मिलवांदे हां। ਜਿਹੜਾ ਆਪਾਂ ਟੀਜ਼ਰ ਦੇਖਿਆ ਹੈ ਬਹੁਤ ਹੀ ਵਧੀਆ ਲਾਈਕ ਜਿਵੇਂ ਜਿਹੜਾ ਇੱਕ ਡਾਇਲੋਗ ਜਿਹੜਾ ਮੇਰੇ ਦਿਲ ਨੂੰ ਲੱਗਿਆ ਇੱਥੇ ਗੱਲ ਸਰਪੰਚੀ ਦੀ ਨਹੀਂ ਇੱਥੇ ਪਰਿਵਾਰ ਦੀ ਗੱਲ ਹੈ ਤੇ ਜਿਹੜਾ ਸਾਡਾ ਪਿੰਡ ਹੈ ਜਦੋਂ ਆਪਾਂ ਪਿੰਡ ਦੇ ਸਰਪੰਚ ਬਣਦੇ ਨਾ ਤੇ ਉਹ ਸਾਡਾ ਪਰਿਵਾਰ ਹੈਗਾ ਤੇ ਇਹ ਗੱਲ ਬਹੁਤ ਹੀ ਵਧੀਆ ਲੱਗੀ ਮੈਨੂੰ ਮਤਲਬ ਲਾਈਕ ਦਿਲ ਨੂੰ ਛੂਹਣ ਵਾਲੀ ਗੱਲ ਸੀਗੀ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ ਮੈਂ ਕਹਿੰਦੀ ਹਾਂ ਸਾਰਿਆਂ ਨੂੰ ਮੇਰਾ ਇਹੀ ਮੈਸੇਜ ਹੈ 15 ਤਰੀਕ ਨੂੰ ਇਹ ਰਿਲੀਜ਼ ਹੋ ਰਹੀ ਹੈ ਤੇ ਸਾਰੇ ਚੁਪਾਲ ਦੀ ਸਬਸਕ੍ਰਿਪਸ਼ਨ ਲੈ ਕੇ ਇਹਨੂੰ ਜ਼ਰੂਰ ਦੇਖੋ। बहुत बहुत मुबारकबाद सारी ही टीम नू बहुत मेहनत की गई है जी इस दे उपर। और जिवें गल तुसी कीती सी ना कि परिवार दी गल है इस दे विच और मैं भी जदों इलेक्शन च आई सी ते किसे ने मेरे डैडी नू ताना ही मारिया सीगा तो उस चीज तो बाद ही उह चीज परिवार ने मेरे ने अपने लै ली ते उस तो बाद असीं इलेक्शन च आए सीगे। सो कोई ना कोई कारण जरूर बनदा हैगा ते इहो जिहियां चीज़ां फिर सामने आउंदियां ने ते असीं एक अलग लैवल ते पहुँचते हैं। तो अज ये ट्रेलर देख के सानूं बहुत चंगा लग्या कि एक वधिया कंसैप्ट दे उपर ही आया है और उम्मीद करदे हां पूरे पंजाब नूं पंजाब दे लोकां नूं बहुत पसंद आएगा जो आप जी वल्लों मेहनत कीती गई है। सो सारिआं नूं बहुत बहुत मुबारकबाद। ट्रेलर बहुत ही ज़्यादा सोहना सी बहुत बहुत मुबारक हर एक पहलू नूं छूया गया डायलॉगों में पता लगता है मैनू ही जिदा किसी ने कहा सी औरतें की कर दूगी सरपंच बन के।
ਤੇ ਬਹੁਤ ਨਿੱਕੇ ਨਿੱਕੇ ਪਹਿਲਾਂ ਨੂੰ ਇਹ ਫੈਮਲੀ ਵਾਲੀ ਗੱਲ ਬਹੁਤ ਦਿਲ ਨੂੰ ਟੱਚ ਕਰਨ ਵਾਲੀ ਗੱਲ ਹੈ ਤੇ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਕਰੇ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਇਹ ਸੀਰੀਅਲ ਵੈਬ ਸੀਰੀਜ਼ ਪੂਰੀਆਂ ਬੁਲੰਦੀਆਂ ਨੂੰ ਛੋਹੇ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਵੈਬ ਸੀਰੀਜ਼ ਬਹੁਤ ਵਧੀਆ ਬਹੁਤ ਬਹੁਤ ਜ਼ਿਆਦਾ ਸੋਹਣੀ ਹੈ ਪਰਮਾਤਮਾ ਇਸ ਸੀਰੀਜ਼ ਨੂੰ ਮੈਨੂੰ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਬਹੁਤ ਬਹੁਤ ਧੰਨਵਾਦ ਹੈ ਬਹੁਤ ਵਧੀਆ ਜੀ ਸਰਪੰਚੀ ਦਾ ਨਾਮ ਹੀ ਵਧੀਆ ਹੈ ਬਹੁਤ ਵਧੀਆ ਸੀਰੀਜ਼ ਹੈ ਸੋ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਤੇ ਇਹ ਤਾਂ ਸੁਪਰ ਗਿਫਟ ਹੈ ਜੀ ਧੰਨਵਾਦ ਤੇ ਜਿਹੜੇ ਪ੍ਰਾਇਮਰੀ ਸਕੂਲ ਹਾਈ ਸਕੂਲ ਹੈ ਅਸੀਂ 13 ਕਮਰੇ ਬਣਾਏ ਪਿਛਲੇ 5 ਸਾਲ ਦੇ ਵਿੱਚ ਸਰਕਾਰੀ ਹਾਈ ਸਕੂਲ ਤੇ ਪ੍ਰਾਇਮਰੀ ਹਾਈ ਸਕੂਲ ਤੇ ਮੈਨੂੰ ਵਧੀਆ ਲੱਗਿਆ ਬੜੇ ਮੌਕੇ ਤੇ ਤੁਸੀਂ ਇਹ ਸਰਦਾਰ ਗੁਰਪ੍ਰੀਤ ਸਿੰਘ ਜੀ ਜਾਂ ਸੁਭਾਸ਼ ਭਾਈ ਜੀ ਜਿਹੜੇ ਆਪਣੇ ਹੀਰੋ ਨੇ ਅੱਜ ਦੀ ਡੇਟ 'ਚ ਤੇ ਬਹੁਤ ਮੈਂ ਕਹਿ ਰਿਹਾ ਪਰਮਾਤਮਾ ਚੜ੍ਹਦੀ ਕਲਾ ਰੱਖੇ ਇਹ ਮੂਵੀ ਵੱਧ ਤੋਂ ਵੱਧ ਚੜ੍ਹ ਕੇ ਚੱਲੇਗੀ ਵੱਧ ਤੋਂ ਵੱਧ ਪ੍ਰੀਟੀ ਐਕਸਾਈਟਿਡ ਤੇ ਦੇਖੋ ਮੈਨੂੰ ਤਾਂ ਬਹੁਤ ਐਕਸਾਈਟਮੈਂਟ ਹੁਣ 15th ਵੀ ਨੇੜੇ ਹੀ ਹੈ ਡੇਟ ਲੈਟਸ ਸੀ ਵੈਨ ਇਟਸ ਹਾਊ ਪੀਪਲ ਵਿਲ ਰਿਸਪੋਂਡ ਓਵਰ ਔਨ ਇਟ ਆਪਣੇ ਰੋਲ ਬਾਰੇ ਕੁਝ ਦੱਸਣਾ ਚਾਹੁੰਦੇ ਹੋ ਕਿ ਜਮਾ ਇਹ ਸਰਪ੍ਰਾਈਜ਼ ਰੱਖਣਾ ਸਰਪ੍ਰਾਈਜ਼ ਤਾਂ ਹੁਣ ਜਦੋਂ ਤੁਸੀਂ ਟ੍ਰੇਲਰ ਦੇਖੋਗੇ ਉਹਦੇ 'ਚ ਸਾਨੂੰ ਰਿਵੀਲ ਹੋਏਗਾ ਇਟਸ ਵੈਰੀ ਸਿੰਪਲ ਗਰਲ ਨਾਮ ਵੀ ਬੜਾ ਪਿਆਰਾ ਹੈ ਏਕਮ ਰਿਵੀਲ ਕਰਨਾ ਤਾਂ ਐਸੇ ਚੀਜ਼ 'ਚ ਕੁਛ ਹੈ ਨਹੀਂ ਗਾ ਬਿਕੋਜ਼ ਸਾਨੂੰ ਇੱਕ ਵਾਰੀ ਦੇਖ ਕੇ ਹੀ ਪਤਾ ਲੱਗ ਜਾਏਗਾ ਵੀ ਕੈਰੈਕਟਰ ਕਿਹੋ ਜਿਹਾ ਐਂਡ ਆਮ ਪ੍ਰੀਟੀ ਐਕਸਾਈਟਿਡ ਬਿਕੋਜ਼ ਮੈਨੂੰ ਇਹੋ ਜਿਹੇ ਸਿੰਪਲ ਕੈਰੈਕਟਰਸ ਕਰਨੇ ਬਹੁਤ ਆਈ ਰੀਅਲੀ ਲਾਈਕ ਇਟ ਚੈਲੇਂਜਿੰਗ ਵੀ ਹੁੰਦਾ ਕਿਉਂਕਿ ਮੇਰੀ ਪਰਸਨੈਲਿਟੀ ਤੋਂ ਥੋੜ੍ਹਾ ਜਿਹਾ ਓਪੋਜ਼ਿਟ ਹੈ ਰਾਈਟ ਆਈ ਮੀਨ ਸਿੰਪਲ ਇਜ਼ ਅ ਡਿਫਰੈਂਟ ਥਿੰਗ ਬਟ ਲਾਈਕ ਉਹ ਜਿਹਾ ਡਰੈਸ ਸਿੰਪਲ ਜਿਹਾ ਸੂਟ ਪਾਉਣਾ ਐਂਡ ਅ ਵੈਰੀ ਸੈਂਸਿਟਿਵ ਐਂਡ ਸਿੰਪਲ ਗਰਲ ਆਈ ਰੀਅਲੀ ਲਾਈਕ ਇਟ ਐਂਡ ਲੈਟਸ ਸੀ ਹਾਊ ਇਟ ਕਮਸ ਔਨ ਸਕਰੀਨ ਯਾ ਐਂਡ ਅੱਜ ਦਾ ਜਿਹੜਾ ਇਵੈਂਟ ਹੈ ਬਹੁਤ ਹੀ ਖਾਸ ਹੈ ਬੜਾ ਸਪੈਸ਼ਲ ਹੈ ਕਿਉਂਕਿ ਜਿਹੜੇ ਤਾਂ ਸੀਰੀਜ਼ 'ਚ ਸਰਪੰਚ ਦਾ ਕਿਰਦਾਰ ਨਿਭਾ ਰਹੇ ਨੇ ਉਹ ਵੀ ਇੱਥੇ ਨੇ ਪਰ ਨਾਲ ਦੀ ਨਾਲ ਅਸਲੀ ਸਰਪੰਚ ਅਸਲ ਸਰਪੰਚ ਵੀ ਆਏ ਐਗਜ਼ੈਕਟਲੀ ਹਾਂਜੀ ਐਂਡ ਪੰਜਾਬ 'ਚ ਪਹਿਲੀ ਵਾਰ ਇੱਦਾਂ ਦਾ ਇਵੈਂਟ ਹੋ ਰਿਹਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆਈ ਰੀਅਲੀ ਵਾਂਟ ਐਕਸਪੀਰੀਅੰਸ ਦਿਸ ਕਿਉਂਕਿ ਮੈਂ ਕਦੀ ਵੀ ਐਵੇਂ ਸਰਪੰਚ ਜਿਹੜੇ ਹੁੰਦੇ ਨੇ ਮੈਂ ਉਹ ਜਿਹਾ ਇਨਵਾਇਰਮੈਂਟ ਦੇਖਿਆ ਨਹੀਂ ਹੈਗਾ ਹੈ ਨਾ ਪਰਸਨਲੀ ਵੀ ਮੈਂ ਸ਼ਾਇਦ ਪਾਪਾ ਦੇ ਜਿਹੜੇ ਪਿੰਡੋਂ ਜਿਹੜੇ ਮੈਂ ਜਿਨ੍ਹਾਂ ਨੂੰ ਮਿਲੀ ਹਾਂ ਉਹ ਇੱਕ ਜਾਂ ਦੋ ਵਾਰੀ ਹੀ ਹੋਊਗਾ ਕਿ ਮੇਰੀ ਐਵੇਂ ਇੰਟਰੈਕਸ਼ਨ ਹੋਈ ਹੋਊਗੀ ਵੀ ਮੈਂ ਉਹਨਾਂ ਨੂੰ ਦੇਖਿਆ ਵੀ ਕਿਹੋ ਜਿਹਾ ਸਿਸਟਮ ਹੁੰਦਾ ਹੈ ਆਮ ਨਾਓ ਪ੍ਰੀਟੀ ਐਕਸਾਈਟਿਡ ਕਿ ਲੈਟਸ ਸੀ ਉਹ ਕਿਹੋ ਜਿਹੀ ਪਰਸਨੈਲਿਟੀਜ਼ ਨੇ ਦ ਵੇ ਵੀ ਹੈਵ ਸ਼ੋਨ ਇਟ ਇਨ ਟੂ ਦ ਵੈਬ ਸੀਰੀਜ਼ ਲੈਟਸ ਸੀ ਚਲੋ ਆਲ ਦ ਬੈਸਟ ਟੂ ਯੂ ਐਂਡ ਅਸੀਂ ਟ੍ਰੇਲਰ ਵੇਖ ਕੇ ਤੁਹਾਨੂੰ ਦੱਸਾਂਗੇ ਆਪਣਾ ਰਿਐਕਸ਼ਨ ਆਈ ਐਮ ਵੇਟਿੰਗ ਫॉर दैट ਵਨ ਸਰਪੰਚੀ ਤੇ ਬੰਤ ਸਰਪੰਚ 15 ਅਗਸਤ ਨੂੰ ਤੁਹਾਡੇ ਰੂਬਰੂ ਹੋਣਗੇ ਤੁਸੀਂ ਸਾਰੇ ਜਣੇ ਜ਼ਰੂਰ ਵੋਟਾਂ ਪਾਇਓ ਤੇ ਸਾਨੂੰ ਸਰਪੰਚ ਬਣਾਇਓ ਚਪਾਲ ਤੇ ਸਰਪੰਚੀ ਲੜੀ ਜਾਊਗੀ 15 ਅਗਸਤ ਨੂੰ ਅਤੇ ਤੁਸੀਂ ਇਹਦਾ ਰਿਜ਼ਲਟ ਦੇਣਾ ਸਾਡੇ ਹੱਕ 'ਚ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਮਿਹਰਬਾਨੀ ਚੌਪਾਲ ਦਾ ਬਿਗੈਸਟ ਪੰਜਾਬੀ ਓ ਟੀ ਟੀ ਐਪ ਸਬਸਕ੍ਰਾਈਬ ਨਾਓ